ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬੇਅੰਤ ਸਿੰਘ ਦਾ ਪੋਤਾ ਰਵਨੀਤ ਬਿੱਟੂ ਸੰਤ ਭਿੰਡਰਾਂ ਵਾਲਿਆਂ ਬਾਰੇ ਉੱਚਾ ਨੀਵਾਂ ਬੋਲਿਆ, ਸ਼ਹੀਦ ਸਿੰਘਾਂ ਨੂੰ ਵੱਧ ਘੱਟ ਬੋਲਿਆ, ਜਾਂ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਬਾਰੇ ਗਲਤ ਬੋਲਿਆ, ਉਹਨੂੰ ਸੋਚ ਲੈਣਾ ਚਾਹੀਦਾ ਕਿ ਜੇ ਤੇਰੇ ਬਾਬੇ ਨੇ ਗਲਤੀਆਂ ਕਰੀਆਂ ਤੇ ਉਹਨੇ ਉਹਦੀ ਸਜ਼ਾ ਭੁਗਤੀ ਆ। ਐਵੇਂ ਨਹੀਂ ਕਿਸੇ ਨੂੰ ਕਿਸੇ ਦੀ ਸਜ਼ਾ ਦਿੱਤੀ ਗਈ, ਉਹਨੂੰ ਸਜ਼ਾ ਤਾਂ ਦਿੱਤੀ ਗਈ ਆ। ਉਹ ਪੰਜਾਬ ਦਾ ਕਾਤਲ ਸੀ, ਨੌਜਵਾਨਾਂ ਦਾ ਕਾਤਲ ਸੀ, ਤੇ ਉਹਨੂੰ ਉਹਦੇ ਕੀਤੇ ਹੋਏ ਕਰਮਾਂ ਦੀ ਜਿਹੜੀ ਆ ਉਹ ਸਜ਼ਾ ਦਿੱਤੀ ਗਈ ਆ। ਤੇ ਤੈਨੂੰ ਇਸ ਗੱਲ ਦਾ ਕੋਈ ਅਧਿਕਾਰ ਨਹੀਂ ਰਵਨੀਤ ਬਿੱਟੂ ਕਿ ਤੂੰ ਕਿਸੇ ਨੂੰ ਅਪ ਸ਼ਬਦ ਬੋਲੇ। ਜੇ ਤੂੰ ਇਹ ਸਮਝੇ ਵੀ ਮੈਂ ਦਿੱਲੀ ਵਾਲਿਆਂ ਨੂੰ ਖੁਸ਼ ਕਰ ਲੂੰਗਾ ਅਪ ਸ਼ਬਦ ਬੋਲ ਕੇ, ਸਿੱਖਾਂ ਨੂੰ ਬੋਲ ਕੇ, ਤੇ ਸ਼ਾਇਦ ਆਉਣ ਵਾਲਾ ਸੀਐਮ ਮੈਂ ਬਣ ਜੂੰਗਾ, ਤੇਰੇ ਮਨ ਚ ਭੁਲੇਖਾ ਨਹੀਂ ਹੋਣਾ ਚਾਹੀਦਾ। ਇਹ ਠੀਕ ਹੈ, ਥੋੜਾ ਜਿਹਾ ਸਮਾਂ ਸੀ, ਤੁਹਾਡੇ ਪਰਿਵਾਰ ਨੂੰ ਦੁਬਾਰਾ ਨੁਮਾਇੰਦਗੀਆਂ ਮਿਲਦੀਆਂ ਰਹੀਆਂ ਨੇ, ਪਰ ਤੁਸੀਂ ਭੁੱਲ ਜਾਓ ਵੀ ਅੱਗੇ ਤੋਂ ਤੁਹਾਡੇ ਕਿਤੇ ਪਰਿਵਾਰ ਨੂੰ ਕਿਤੇ ਕੋਈ ਨੁਮਾਇੰਦਗੀ ਮਿਲੂਗੀ ਜਾਂ ਕੋਈ ਉਹ ਚੌਦਾ ਮਿਲੂਗਾ। ਤੇ ਇਹ ਗੱਲਾਂ ਤੂੰ ਜੋ ਕਹਿ ਰਿਹਾ, ਬਾਕੀ ਤੂੰ ਜੋ ਕਾਲਸਖ ਸਾਹਿਬ ਦੇ ਜਥੇਦਾਰ ਬਾਰੇ ਗਿਆਨੀ ਹਰਪ੍ਰੀਤ ਬਾਰੇ ਵੀ ਕਿਹਾ ਆ, ਤੇ ਤੇਰੀ ਕੋਈ ਇਕਾਂਤ ਨਹੀਂ ਵੀ ਤੂੰ ਕਿਸੇ ਸਿੱਖ ਨੂੰ ਕੁਛ ਇਹੋ ਜਿਹਾ ਬੋਲੇ, ਕਿਉਂਕਿ ਤੁਹਾਡਾ ਸਿੱਖਾਂ ਨਾਲ ਸੰਬੰਧ ਹੀ ਕੋਈ ਨਹੀਂ। ਤੁਸੀਂ ਔਰ ਤੁਹਾਡਾ ਸਾਰਾ ਪਰਿਵਾਰ ਸਿੱਖਾਂ ਦਾ ਕਾਤਲ ਆ। ਕਿਤੇ ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਛੇੜਛਾੜ ਦਾ ਮਸਲਾ ਆਉਂਦਾ ਆ, ਕਿਤੇ ਤੁਹਾਡੇ ਪਰਿਵਾਰ ਤੇ ਕੋਈ ਐਲੀਗੇਸ਼ਨ ਲੱਗਦਾ ਆ, ਤੇ ਤੂੰ ਕੌਣ ਨਾਇਆ ਜਥੇਦਾਰਾਂ ਨੂੰ ਜਾਂ ਸੰਤਾਂ ਨੂੰ ਬੋਲਣ ਵਾਲਾ, ਜਿਹੜੇ ਕੌਮ ਦੇ ਮਹਾਨ ਸ਼ਹੀਦ ਨੇ, ਸਾਡੇ ਮਹਾਨ ਬੰਦੀ ਸਿੰਘ ਨੇ, ਸਿਆਸੀ ਕੈਦੀ ਨੇ ਸਾਡੇ, ਤੂੰ ਉਹਨਾਂ ਨੂੰ ਬੋਲਣ ਵਾਲਾ ਕੋਈ ਨਹੀਂ, ਨਾ ਤੇਰੇ ਕੋਲ ਕੋਈ ਇਕਾਂਤ ਆ। ਤੇ ਮੈਂ ਤਾਂ ਤੈਨੂੰ ਇੱਕ ਰਾਇ ਹੀ ਦਊਂਗਾ ਕਿ ਤੂੰ ਠੀਕ ਆ, ਜਿੰਨਾ ਕੁ ਤੁਹਾਡਾ ਕੰਮ ਚੱਲਦਾ ਤੁਸੀਂ ਆਪਣਾ ਚਲਾਈ ਚੱਲੋ, ਤੇ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਜ਼ਬਾਨ ਆਪਣੇ ਦੰਦਾਂ ਦੇ ਪਿੱਛੇ ਰੱਖ ਕੇ ਜਿੰਨਾ ਕੁ ਤੁਹਾਡਾ ਹੁੰਦਾ ਹੈ ਉਨਾ ਕੰਮ ਕਰੀ ਚੱਲੋ। ਤੁਸੀਂ ਸਿੱਖ ਮਸਲਿਆਂ ਦੇ ਵਿੱਚ ਦਖਲ ਨਾ ਦਿਓ, ਨਾ ਤੁਸੀਂ ਕਾਲ ਤਖ਼ਤ ਸਾਹਿਬ ਦੇ ਮਸਲੇ 'ਚ ਦਖਲ ਦਿਓ। ਹਾਂ, ਤੂੰ ਉਹਨਾਂ ਮੈਂ ਕਾਲ ਤਖ਼ਤ ਸਾਹਿਬ 'ਤੇ ਆਉਣਾ ਜ਼ਰੂਰ ਆ ਜੀ ਆਇਆਂ ਨੂੰ, ਕਿਉਂਕਿ ਕਾਲ ਤਖ਼ਤ ਸਾਰਿਆਂ ਦਾ ਸਾਂਝਾ ਆ, ਇਸ ਵਾਸਤੇ ਕਿਸੇ ਨੂੰ ਆਉਣ ਦੀ ਮਨਾਹੀ ਨਹੀਂ, ਪਰ ਜ਼ਰੂਰ ਤੂੰ ਆ, ਜਿਸ ਦਿਨ ਤੂੰ ਆਉਣਾ ਹੈ ਉਹ ਦਿਨ ਦੱਸੀ। ਅਸੀਂ ਵੀ ਸਾਰਿਆਂ ਨੂੰ ਕਹਿ ਕੇ ਜਿੰਨੇ ਜਣੇ ਤੇਰੇ ਦਾਦੇ ਦੇ ਤਪਾਏ ਨੇ, ਜਿਨ੍ਹਾਂ ਦੇ ਪਰਿਵਾਰ ਕਤਲ ਕੀਤੇ ਨੇ, ਬੱਚੇ ਕਤਲ ਕੀਤੇ ਨੇ, ਅਸੀਂ ਉਹਨਾਂ ਨੂੰ ਲਿਆ ਕੇ ਤੇਰੇ ਸਾਹਮਣੇ ਤੇਰੀਆਂ ਕਰਤੂਤਾਂ ਤੇਰੇ ਸਾਹਮਣੇ ਦੱਸਾਂਗੇ, ਤੇਰੇ ਦਾਦੇ ਦੀਆਂ ਕੀਤੀਆਂ ਹੋਈਆਂ ਗੱਲਾਂ ਸਾਰੀਆਂ। ਬਸ ਇਹੀ ਮੈਂ ਤੈਨੂੰ ਕਹਿਣਾ ਚਾਹੁੰਦਾ ਵੀ ਤੂੰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ।